everyone, I am Tejinder Kaur, health, wellness and lifestyle coach from Chandigarh, and today topic is save the birds, save the animal. Please guys, बहुत ज़्यादा गर्मी हो रही है, ਜਿਵੇਂ ਸਾਨੂੰ ਇਨਸਾਨਾਂ ਨੂੰ ਗਰਮੀ ਲੱਗ ਰਹੀ ਆ। ਅਸੀਂ ਆਪਣੇ ਸਰਵਾਈਵਲ ਲਈ ਅਸੀਂ ਬਾਰ-ਬਾਰ ਪਾਣੀ ਪੀਂਦੇ ਆ, ਜਿਵੇਂ ਮੈਂ ਆਪਣੇ ਕੱਲ ਵੀਡੀਓ 'ਚ ਕਿਹਾ ਹਾਈਡਰੇਟ ਰਹੋ, ਪ੍ਰੋਪਰ ਟਾਈਮ 'ਤੇ ਖਾਣਾ ਖਾਓ। ਬਟ ਪਲੀਜ਼ ਥੋੜਾ ਆਪਾਂ ਅਗਰ ਪਕਸ਼ੀਆਂ ਬਾਰੇ ਵੀ ਸੋਚਾਂਗੇ ਤਾਂ ਬਹੁਤ ਅੱਛਾ ਰਹੇਗਾ। ਤੁਸੀਂ ਇਹ ਸੋਚੋ ਵਿਚਾਰੇ ਪਕਸ਼ੀ, ਉਹਨਾਂ ਦਾ ਕੀ ਹੁੰਦਾ ਹੋਏਗਾ ਬਾਹਰ, ਬਰਡਸ ਦਾ ਕੀ ਹੁੰਦਾ ਹੈ। ਇਸ ਲਈ ਪਲੀਜ਼ ਮੇਰੀ ਰਿਕੁਐਸਟ ਹੈ, ਹਰ ਘਰ ਦੇ ਵਿੱਚ ਪਾਣੀ ਜ਼ਰੂਰ ਰੱਖੋ ਆਪਣੇ ਬਾਹਰ ਵਰਾਂਡਿਆਂ ਦੇ ਵਿੱਚ, ਵਿਹੜੇ ਦੇ ਵਿੱਚ, ਤਾਂ ਕਿ ਪਕਸ਼ੀ ਜੋ ਹੈ ਪੀ ਸਕਣ। ਔਰ ਖਾਣ ਨੂੰ ਵੀ ਕੁਛ ਜ਼ਰੂਰ ਰੱਖੋ ਜੋ ਉਹਨਾਂ ਨੂੰ ਡਾਈਟ ਮਿਲੇ, ਕਿਉਂਕਿ ਬਹੁਤ ਜ਼ਿਆਦਾ ਬਰਡਸ ਜੋ ਹੈ ਮਰ ਰਹੇ ਨੇ, ਕਿਉਂਕਿ ਬਹੁਤ ਜ਼ਿਆਦਾ ਗਰਮੀ ਪੈ ਰਹੀ ਆ। ਟੈਂਪਰੇਚਰ 45 ਡਿਗਰੀ ਪਲੱਸ ਜਾ ਰਿਹਾ ਚੰਡੀਗੜ੍ਹ ਤੋਂ, ਔਰ ਪੰਜਾਬ 'ਚ ਗਰਮੀ ਇਸ ਵਾਰ ਬਹੁਤ ਪੈ ਰਹੀ ਹੈ। ਹਜੇ ਤਾਂ ਜੂਨ ਸਟਾਰਟ ਵੀ ਨਹੀਂ ਹੋਇਆ। ਸੋ ਪਲੀਜ਼ ਗਾਇਸ, save the world. Okay guys, bye, take care, stay healthy, stay fit, bye bye.